ਸਾਨੂੰ ਜੀ ਇਹਦਾ ਪਤਾ ਨਹੀਂ ਲੱਗ ਰਿਹਾ ਇਹਦੀ ਬੈਟਰੀ ਕਿੱਥੇ, ਕੋਈ ਹਾਈਬ੍ਰਿਡ ਗੱਡੀ ਹੈ। गुड मॉर्निंग सारा जी, थोड़ा बहुत बहुत स्वागत है सिद्धू रेंज वाला ब्लॉग च। उम्मीद करते सारे वधिया होवोंगे। आपां घेंट आ जी, पर ये अपनी गड्डी आ होंडा, इहदी थोड़ी सेहत डाउन आ। बाकी अज हैगी 3 मई ते सवेर दे बजदे ने 8:15, इहदी सेहत क्यों डाउन आ, की होया तुहानूं दस्सदे आ। ते पहलां आपां की करदे आ, करदे आ इहदी वीडियो स्टार्ट ते मारदे आ सिर्फ। तो थोड़ा लग गया होना पता, यह भी हो गया बैटरी फ्लैट। बैटरी भी फ्लैट नहीं हुई, ये अल्टरनेटर से प्रॉब्लम है, ये बैटरी चार्ज नहीं होती। क्योंकि थोड़े दिन पहले भी ये इंजन कुछ आवाज आती थी, उदो मैंने लगे कि वैसे कोई चीज पैन वाली होनी है, पर जो बैटरी फ्लैट हुई तो मैं समझ गया अल्टरनेटर प्रॉब्लम। बाकी मकैनिक को जाऊगी तो सही दसणगे की प्रॉब्लम, पर मैनू यही लगता अज सतेंद्र की याद आने, क्योंकि जितने पर छड़ के आनी है उत्थे सतेंद्र जॉब करता सीगा, तो थोड़ा सौखा हो जाता कि गड्डी छड़ के आनी सी, दूजी उहदे लई लै आनी सी। हुण मैं किसे फ्रेंड नूं फोन करदा वां, देखदे आं किहड़ा आउंदा, ते फिर जंपर लीडर नाल स्टार्ट करदे आं, ते फिर गड्डी लैके जांदे आं, ते उत्थों फिर देखदे आं वापस जिहदा उही यार दोस्त बिल्ला होया उहदे नाल आ जांगे, नहीं तां उबर ते आ जांगे। आ लो जी गड्डी आ गई जिहने स्टार्ट करनी है, जंपर लीडर इत्थे पईआं होणियां। आ जाओ प्रधान साहब जिम ला के। हां जी हां जी, इहदी पहलां मैनूं बैटरी नहीं पता किथे हुंदी आ। कुछ दर्शन दोगे जी बैटरी से? चलो खोलो फिर। लो जी, पहला मैं क्लिप रिकॉर्ड कर दी, करते करते जानू साढ़े बाई का फोन आ गया, क्योंकि जिम थोड़ा पता मिलते होंगे ने मैनू, मैंने पता 8:30 निकल गए। हूँ आप देख रहे स्टार्ट करके गड्डी, सानू जी ये पता नहीं लग रहा यदि बैटरी कितने, कोई हाइब्रिड गड्डी है, ये तो ये सारे वो ने फ्यूज वगैरह। हम जाता तो अंदर फोन मार दें, या फिर गड्डी असं देसी लिया कोई फोन ला के सुन रहे झंझट। लो जी हो गया स्टार्ट, ला लो जंपर, दूजिया भी ला दो, उधर भी ला दो, जोड़ियो ना पर कोई भी। हम दसो छकोगे की? बस जी मेहंडी कटता फोन ना है जेब च पा लिया मेहंदी। हाँ जी, हूँ थोड़ा धन्यवाद बहुत बहुत, मैं क्या गड्डी ने अटैच हो गया जी, आवाज नहीं आती। और कोई चक्कर नहीं, तू तो कपड़े भी नहीं पाए हुए, इन्हें कहना की सरना कलिया, इन्हें कहना नहीं ना बननी गल। चलो ठीक है ब्रदर, ओके थैंक यू, थैंक यू, ओके ओके भाई, ओके भाई, पहले तो थोड़ा धन्यवाद बहुत बहुत। मैं हूँ जाऊँगा मकैनिक को, वहाँ फिर उत्थे जाके ठीक करावे, उतो देखना फिर किसी फोन करदा कोई ले जूगा। तुम कितने बजे तैयार होकर निकलना? 9 बज गए होने। चलो मैं देखना उतों ही, तो मैं उबर करके आना, फिर किमें आना जी बंग ही आना मनी को, आहो तो हो ठीक है बिल मार, आहो मैं थोड़ा दस दूंगा ठीक है, जे कोई होर ना बनया। अपनी गड्डी हो गई स्टार्ट, तुम देख ली तो हाइब्रिड ने पहली बार की, मैं पता नहीं की हिसाब जहा, पर जे तुहानू ना पता होवे तां जां तां कार दा मैनुअल पढ़ लो, जां फिर किसे नूं पुछ लो जिवें आपां कीता, आपां पुछ लिया, क्योंकि कोई चीज़ उड जाण नाल चंगा हुंदा कि किसे तों हैल्प लै लो। हुण आपां चलें मकैनिक कोल, गड्डी छड के आउने आ ते देखदे आ कि किन्ना खर्चा आउंदा कि की प्रॉब्लम है इहदी। हुण तां इंजन चों आवाज़ वी नहीं आउंदी अल्टरनेटर वाली, पर आपां नूं बंद नहीं करनी, सिद्धा उत्थे आ के करांगे। लो जी पहुंच गए आपां वर्कशॉप, इत्थे ते अंदर काम करदा हुंदा सीगा, उह वी देख लूगा ते मैं भी वापस ही आज देख के। गड्डी की बैटरी आप रखाई है जी 2019 च, इतने तुम दीदे होना 2019, कहते अल्टरनेटर कोई प्रॉब्लम नहीं है, सही है क्योंकि गड्डी चलती बहुत घट्ट आ, उहदा ही रीजन आ, बाकी बैटरी थोड़ी पुरानी हो गई, तो बैटरी ने भी दिखा देंगे तेन थोड़ा जहाँ दसा 15 दिन बाद एक अदा राउंड मारा करेंगे तकड़ा, मैं 10-15-20 किलोमीटर फ्रीवे से चलावे तो फिर ठीक रहूगी, नहीं तो फिर नवी बैटरी का भी यही हाल होना, कोई जल्दी चली जाती, कोई स्टार्ट होंगी माड़ा जहा 500 मीटर जाती है फिर बंद रही है, तो लोड ही रहता इतने ए सी उसी चल के, पर चार्ज नहीं। गड्डी के गेड़े गुड़े देते जी वाह वाह, पर हूँ भुख लगी, रोटी बनी है पर सबे खावे। इधर गड्डी खड़ी है गिल 86, ये भी अपने बाइक की, उन्हें नहीं पता कि उन्होंने फैमिली आई हुई है, घो आप आया आप आया तो उसमें मिला देंगे, तो आप लें सबे बहुत टाइम हो गया खाते जी कर रही है, रोटी कितने लंघ दी इस वे अभी तो ब्लॉगिंग कर रहे हैं अच्छे, हाँ देखे कबीलदार बंदा आ गया रंग बिरंगे लबाफे लेके, चलो चलो आ जाओ अभी बनाने ये साबे अच्छा। कदम अच्छा। खावे भाई मैं ना बड़ी अजकल कुकिंग कर रहा, बड़े चिकन बना रहे, बड़े बारबेक्यू कर रहे,
ਉਹਦੇ ਪਿੱਛੇ ਇਹਨਾਂ ਦਾ ਹੱਥ ਹੈ ਜਿਹੜੀ ਰੈਸਪੀ ਹੁੰਦੀ ਹੈ ਇਹਨਾਂ ਦੀ ਹੁੰਦੀ ਹੈ ਕਿਸੇ ਦਿਨ ਅਸੀਂ ਵੀਡੀਓ 'ਚ ਬਣਾਵਾਂਗੇ ਫਿਰ ਤੁਹਾਨੂੰ ਦਿਖਾਵਾਂਗੇ ਕਿ ਕੀ ਕੀ ਮਸਾਲੇ ਪੈਂਦੇ ਨੇ ਅੱਜ ਕੁਛ ਨਹੀਂ ਬਣਾਉਣਾ ਅੱਜ ਛੁੱਟੀ ਹੈ ਵੀ ਘਰ ਦੇ ਗਿਆ ਘੁੰਮਣ ਗੱਡੀ ਥੋੜ੍ਹੀ ਉੱਧਰ ਖੜੀ ਆ ਬਹੁਤ ਸਾਹਮਣੇ ਵੀਡੀਓ 'ਚ ਪਹਿਲਾਂ ਦੱਸ ਦਿੰਦਾ ਵੀ ਬੰਦਾ ਆਇਆ ਹਾਂ ਗੱਡੀ 'ਚ ਆਈ ਹੈ ਇਹ ਨਹੀਂ ਪਤਾ ਫੈਮਿਲੀ ਆਈ ਹੈ ਤਾਂ ਬੰਦਾ ਆਇਆ ਕਬੀਲਦਾਰ ਖੁਦ ਆਏ ਨੇ ਮੈਂ ਕਿਹਾ ਇੱਕ ਲੜਾਕਾ ਬੰਦਾ ਛੱਡਿਆ ਇੱਕ ਗੁਰਦੁਆਰੇ ਚੱਲਿਆ ਆਰਾਮ ਨਾਲ ਬੈਠ ਕੇ ਫਿਲਮ ਦੇਖਾਂਗੇ ਆਹ ਬੰਦੇ ਜੀ ਵਾਪਸ ਵੀ ਆ ਗਏ ਟਾਈਮ ਨਾਲ ਹੀ 12 ਵਜੇ ਨੇ ਅਜੇ ਪਾਪਾ ਨੂੰ ਦਿਖਾਣ ਖਾਦਾ ਜੀ ਭਾਵੇਂ ਪੱਗ ਨਹੀਂ ਬੰਨੀ ਤੇ ਗਏ ਸੀ ਘੁੰਮਣ ਮੈਂ ਦੱਸੋ ਆਸਟ੍ਰੇਲੀਅਨ ਜ਼ੂ ਜਾਵਾਂਗੇ ਆਸਟ੍ਰੇਲੀਅਨ ਜ਼ੂ ਜਾਵਾਂਗੇ ਬਸ ਬਸ ਤੋਂ ਪਹਿਲਾਂ ਜ਼ੂ ਹੀ ਰਹਿ ਗਏ ਉਹਨਾਂ ਨੂੰ ਲਾਲੀ ਕੋਪ ਦਿਆ ਕਰਨਾ ਬਸ ਆ ਜੀ ਇਹਨੇ ਹੌਸਲਾ ਹਾਰਤਾ ਹੁਣ ਤਾਂ ਇਹ ਘੁੰਮਣ ਨਹੀਂ ਜਾਊਗਾ ਸਰ ਕੁੰਡ ਨਾਲ ਹਾਂ ਕਹਿ ਤੇ ਆਸਕੋ ਤਾਂ 2 ਜਾਂ ਲੱਗੇ ਜੀ ਉੱਠ ਖੜੀ ਰਹਿ ਗਏ ਟਾਈਮ ਹੁੰਦਾ ਜੀ 1 ਵਜੇ ਕੇ 22 ਮਿੰਟ ਆ ਖੜੀ ਆਪਣੀ ਜੈਗੁਆਰ ਹੁਣ ਲੈ ਕੇ ਚੱਲ ਰਹੀ ਹੈ ਇਹਨੂੰ ਬਦਲ ਬਦਲ ਕੇ ਗੱਡੀ ਚਲਾਉਂਦਾ ਸਵਾਦ ਹੀ ਵੱਖਰਾ ਹੋਤਾ ਹੈ ਡਿਫਰੈਂਟ ਡਿਫਰੈਂਟ ਕਿਉਂਕਿ ਹੁਣ ਮੈਂ ਚੱਲਿਆ ਆਪਣੀ ਨਾਲ ਦੀ ਨੂੰ ਲੈਣ ਕਿਉਂਕਿ ਉਹਦੇ ਲਈ ਗੱਡੀ ਤਾਂ ਉਹ ਖੜੀ ਆ ਪਿੱਛੇ ਤੋਂ ਨਹੀਂ ਦੇਣੇ ਹੁੰਡਾ ਉਹਨੂੰ ਵੀਰੇ ਛੱਡ ਕੇ ਵੀ ਮੈਂ ਆਇਆ ਸੀ ਤੇ ਹੁਣ ਲੈਣ ਵੀ ਮੈਂ ਜਾਣਾ ਤੇ ਮੈਂ ਸੋਚਿਆ ਕੁਛ ਡਿਫਰੈਂਟ ਗਾੜੀ ਵਿੱਚ ਚਲਤੇ ਹੈ ਇਹ ਵੀ ਮੇਰੀ ਫੇਵਰਟ ਗੱਡੀਆਂ ਚੋਂ ਇੱਕ ਹੈ ਜੋੜੂ ਤੇਰੀ ਬੇਬੇ ਵਾਂਗੂ ਘਰ ਵੈ ਸਰਦਾਰ ਆਵੇ ਇਹ ਮੈਂ ਤਾਂ ਕਰ ਰਿਹਾ ਕਿਉਂਕਿ ਮੈਂ ਹਲੇ ਗਾਣਾ ਸੁਣਦਾ ਪਿਆ ਸੀਗਾ ਬੜਾ ਵਧੀਆ ਵਾ ਇਹਦਾ ਗਾਣੇ ਦਾ ਨਾਮ ਮੈਨੂੰ ਦੇਖ ਕੇ ਦੱਸਦਾ ਪਰੀਆਂ ਦੀ ਇਹ ਜਾਈਏ ਕੋਈ ਹੈਗਾ ਮੈਂ ਤਾਂ ਕਦੇ ਪਹਿਲਾਂ ਇਹ ਸਿੰਗਰ ਤਾਂ ਸੁਣਿਆ ਨਹੀਂ ਪਰ ਗਾਣੇ ਦੇ ਵਧੀਆ ਨੇ ਤੇ ਗਾਣਾ ਬੜਾ ਘੈਂਟ ਲੱਗਾ ਇਸ ਕਰਕੇ ਕੱਲ੍ਹ ਦਾ ਰਿਪੀਟ 'ਤੇ ਚੱਲ ਰਿਹਾ ਅਤੇ ਮੈਂ ਕਿਹਾ ਤੁਹਾਨੂੰ ਵੀ ਇੱਕ ਲੈਣ ਸੁਣਾਇਆ ਨੇ ਆਵਾਜ਼ ਤਾਂ ਤੁਹਾਡੀ ਐਸੀ ਵੈਸੀ ਹੈ ਅਤੇ ਮੈਂ ਆਪਦੇ ਨਾਲ ਦੀ ਵੇਟ ਕਰਦਾ ਪਿਆ ਪਾਰਕਿੰਗ 'ਚ ਟਾਈਮ ਹੋ ਗਿਆ 1:30 ਵਜੇ ਦਾ 1:30 ਵਜੇ ਉਹਨੇ ਅੱਜ ਫਿਨਿਸ਼ ਕਰਨਾ ਸੀਗਾ ਦੇਖੋ ਖਾ ਬਾਤ ਹੀ ਹੈ ਇਹ ਆ ਗਏ ਮੈਡਮ ਮੈਰੀ ਕਿਊਰੀ ਮੂੰਹ ਤੇ ਕਿਹੜੇ ਕਿਹੜੇ ਨਿਸ਼ਾਨ ਪਏ ਨੇ ਮਾਸਕ ਦੇ ਯੈਸ ਬੁੜੇ ਹੋਣ ਵਾਲੀ ਉਹਦੇ ਚ ਸਿਰਫ ਤੁਹਾਡੀ ਸਿਹਤ ਹੀ ਕੰਮ ਆਉਂਦੀ ਹੈ ਇਸ ਕਰਕੇ ਮਾੜਾ ਮੋਟੀ ਐਕਸਰਸਾਈਜ਼ ਵਾਕ ਵੂਕ ਕਰ ਲਿਆ ਕਰੋ ਬਾਕੀ ਗੱਡੀ ਟੈਕਸੀ ਵੀ ਹੋਣੀ ਉਹੀ ਆ ਜਿਹਨੇ ਆਪਾਂ ਹੁਣ ਸਟਾਰਟ ਕੀਤੀ ਮਾਸਟਰ ਜੀ ਜਿਮ ਚ ਪਹੁੰਚ ਚੁੱਕੇ ਨੇ ਆਪਾਂ ਲੇਟ ਹੋ ਗਏ ਕੋਈ ਟਾਈਮ ਹੁੰਦਾ 8 ਦਾ ਤੁਹਾਡੀ ਮੈਂ ਲੱਗ ਨਹੀਂ ਆ ਉਹ ਪਹੁੰਚ ਗਿਆ 7 ਵਜੇ ਅਤੇ ਥੋੜ੍ਹੀ ਬਹੁਤ ਐਕਸਰਸਾਈਜ਼ ਕਰਦੇ ਉਹਨਾਂ ਨੂੰ ਆਪਾਂ ਆਹ ਦੇਖੋ ਜੀ ਧੋਖਾ ਕੀ ਫਿਨਿਸ਼ ਵਾਲੀ ਆ ਤੁਹਾਡੀ ਹਾਂ ਸੀ ਨੀਂਦਾਂ ਪੂਰੀਆਂ ਕਰਦੇ ਰਹੇ ਕਿਉਂਕਿ 2 ਦਿਨ ਹੋ ਗਏ ਸੀ 3 ਦਿਨ ਅੱਜ ਨਾ ਨੀਂਦ ਨਹੀਂ ਸੀ ਪੂਰੀ ਹੋਈ ਉਹਦੀ ਗੱਡੀ ਖਰਾਬ ਸੀਗੀ ਧੋ ਤੜਕੇ ਉੱਠਣਾ ਪੈਂਦਾ ਸੀਗਾ ਇਸ ਕਰਕੇ ਕਹਿ ਰਹੇ ਨੇ ਧੋਖਾ ਹੋਰ ਕੋਈ ਧੋਖਾ ਨਹੀਂ ਲਓ ਜੀ ਇਹ ਉਹੀ ਬੰਦਾ ਜਿਹੜਾ ਕੱਲ੍ਹ ਤੁਹਾਨੂੰ ਬਿਨਾਂ ਬਸਤਰਾਂ ਦੇ ਥੋੜ੍ਹਾ ਜਿਹਾ ਦੱਸਿਆ ਸੀਗਾ ਵੀਡੀਓ ਕਾਲ 'ਤੇ ਮੈਂ ਚੱਲਿਆ ਸੀਗਾ ਬਿਜੀ ਹੋਏ ਬਾਈ ਦੀ ਗੱਡੀ ਖੜੀ ਸੀਗੀ ਜਿੰਮ ਨਹੀਂ ਆਇਆ ਮੈਂ ਕਿਹਾ ਬਾਈ ਨੂੰ ਮਿਲ ਕੇ ਆਈਏ ਯਾਰ ਕਿਉਂਕਿ ਅੱਧਾ ਮਿਲਿਆ ਨਹੀਂ ਜਦੋਂ ਕੰਮਾਂ ਕੰਮਾਂ ਕਰਦਾ ਗੱਪਲਾ ਹੁਣ ਹੈ ਨਹੀਂ ਪਾਉਂਦਾ ਦੇਖ ਜੀ ਮੈਂ ਕਹਿੰਦਾ ਪਾਉਂਦੀ ਅਤੇ ਮੈਂ ਬਾਈ ਨੂੰ ਉੱਤਰ ਤਾਂ ਮਿਲਿਆ ਨਹੀਂ ਜਾਂਦਾ ਬਿਜ਼ੀ ਬਸ ਭਾਜੀ ਤੁਸੀਂ ਕੰਮ ਦੇ ਤੁਸੀਂ ਬਿਜ਼ੀ ਚਲੋ ਅਸੀਂ ਆਪਣੀ ਗੱਲਾਂ ਮਾਰ ਲਈ ਥੈਂਕ ਯੂ ਆਪਾਂ ਜੀ ਰੈਡੀ ਸ਼ੈਡੀ ਹੋ ਗਏ ਨਹਾ ਧੋ ਕੇ ਅਤੇ ਹੁਣ ਜਾਵਾਂਗੇ ਵਾਲ ਕਟਾਉਣ ਅਤੇ ਦਾੜੀ ਵਾਲੀ ਸੈੱਟ ਕਰਾਉਣ ਬਸ ਉੱਥੇ ਭੀੜ ਨਾ ਹੋਵੇ ਜੇ ਭੀੜ ਹੋਈ ਫਿਰ ਨਹੀਂ ਕਟਾਉਣੀ ਫਿਰ ਆਪਾਂ ਘਰ ਨੂੰ ਆਉਣਾ ਕਿਉਂਕਿ ਆਪਾਂ ਫਿਲਮਾਂ ਦੇਖਣੇ ਨੇ 3-4 ਫਿਰ ਘੱਟ ਹੋ ਗਏ ਡਨ ਆਪਣਾ ਹੁਣ ਹੈਗੇ ਨਿੱਕੇ ਨਿੱਕੇ ਕੰਮ 2-4 ਉਹ ਕਰਦੇ ਹਾਂ ਅਤੇ ਫਿਰ ਘਰੇ ਚੱਲਦੇ ਹਾਂ ਵੀਡੀਓ ਇਹ ਮੈਂ ਐਡਿਟ ਕਰਤੀ ਆ ਸਿਰਫ ਕਟਿੰਗ ਵਾਲਾ ਪਾਰਟ ਹੀ ਰਹਿੰਦਾ ਕਿ ਮੀਨਸ ਕਿ ਮੈਂ ਕਟਿੰਗ ਕਰਾ ਰਹਾ ਆਇਆ ਵਾਂ ਅਤੇ ਚੱਲਿਆ ਤਾਂ ਜਿਹੜਾ ਹੁਣ ਸਮਾਨ ਲੈਣਾ ਉਹ ਹੀ ਰਹਿ ਗਿਆ ਬਾਕੀ ਆਪਾਂ ਐਡੀਟਿੰਗ ਕਰ ਚੁੱਕੇ ਹਾਂ ਤਾਂ ਕਿ ਫਿਲਮਾਂ ਦੇਖਣ ਜੋਗਾ ਟਾਈਮ ਆਪਾਂ ਬਣਾ ਲਿਆ ਏ ਇਹ ਸਾਡਾ ਗਾਰਡਨ ਵਾਲਾ ਜੀ ਅਸੀਂ ਲਾਉਣਾ ਅੱਜ ਤਾਂ ਦੇਖੋ ਫੁੱਲ ਕਿੰਨੇ ਸੋਹਣੇ ਲੱਗੇ ਨੇ ਬੜੇ ਸੋਹਣੇ ਫੁੱਲ ਨੇ ਅਤੇ ਉਹ ਉੱਧਰ ਸਾਰੇ ਗਮਲੇ ਪਏ ਨੇ ਜਿਹੜੇ ਤੁਸੀਂ ਲੈਣੇ ਨੇ ਗਮਲੇ ਉਹ ਲੈ ਸਕਦੇ ਹੋ ਪਰ ਆਪਾਂ ਨੂੰ ਕੋਈ ਸ਼ੌਂਕ ਨਹੀਂ ਹੈਗਾ ਗਾਰਡਨਿੰਗ ਦਾ ਅਤੇ ਆਪਾਂ ਉਹ ਲਈ ਨਹੀਂ ਥੱਲੇ ਪਈ ਆ ਹੁਣ ਜਾਵਾਂਗੇ ਕੋਲ ਕੌਫੀ ਲੈਣਾ ਕੌਫੀ ਪੀਣਾ ਬੜਾ ਕੋਲ ਕੌਫੀ ਆਪਾਂ ਪਹੁੰਚ ਗਏ ਜੀ ਇੰਡੀਅਨ ਸਟੋਰ 'ਤੇ ਕੌਫੀ ਵਾਲਾ ਪਲੈਨ ਤਾਂ ਕੈਂਸਲ ਕਰਤਾ ਪਰ ਹੁਣ ਆਪਾਂ ਮਾਤਾ ਨੂੰ ਕਿਹਾ ਕਿ ਪੰਜੀਰੀ ਬਣਾਓ ਇਸ ਕਰਕੇ ਪੰਜੀਰੀ ਦਾ ਸਮਾਂ ਲੈਣਾ ਹੈ ਕਿਉਂਕਿ ਠੰਡ ਆ ਰਹੀ ਹੈ ਇੱਥੇ ਹੁਣ ਆਪਾਂ ਬਣਾਵਾਂਗੇ ਸ਼ੱਕਰ ਵਾਲੀ ਖੰਡ ਵਾਲੀ ਨਹੀਂ ਬਣਾਉਣੀ ਇਸ ਕਰਕੇ ਸ਼ੱਕਰ ਲੈਣਾ ਸੀਗਾ ਵਿੱਚ ਕਹਿੰਦੇ ਸੂਜੀ ਪਾਉਣੀ ਪਤਾ ਨਹੀਂ ਸੋ ਸੂਜੀ ਵੀ ਲੈ ਲਈ ਪਲੱਸ ਆਪਾਂ ਮੂੰਗਫਲੀਆਂ ਕਿਉਂਕਿ ਸਿਆਲ ਤੁਹਾਨੂੰ ਆ ਰਹੇ ਨੇ ਕਿਹਾ ਆਪਾਂ ਪੀਨਟਸ ਐਂਡ ਗੱਚਕ ਵੀ ਆਸਟ੍ਰੇਲੀਆ 'ਚ ਸਿਆਲ ਜੂਨ ਜੁਲਾਈ 'ਚ ਆਉਂਦੇ ਨੇ ਇਸ ਕਰਕੇ ਇੰਡੀਆ ਨਾਲ ਉਲਟ ਚੱਲਦਾ ਇੱਥੇ ਕੰਮ ਇੰਡੀਆ 'ਚ ਦਸੰਬਰ 'ਚ ਤੁਸੀਂ ਮੂੰਗਫਲੀਆਂ ਦੇ ਗੱਚੇ ਖਾਂਦੇ ਹੋ ਅਸੀਂ ਆਸਟ੍ਰੇਲੀਆ ਦੇ ਜੁਲਾਈ 'ਚ ਜੂਨ 'ਚ ਖਾਂਦੇ ਹਾਂ ਇਹ ਤਾਂ ਮਈ ਹੈ ਇੱਥੇ ਪਰ ਠੰਡ ਮਾੜੀ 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 ਸ਼ੁਰੂ ਹੋ ਗਿਆ ਕੱਲ੍ਹ ਨੂੰ ਮੀਂਹ ਪੈਣੇ ਨੇ ਅਤੇ ਦੁਬਾਰਾ ਮੌਸਮ ਬਦਲ ਜਾਣਾ ਆਪਾਂ ਆ ਗਈ ਘਰੇ ਟਾਈਮ ਹੁੰਦਾ 4 ਵਜੇ ਸ਼ਾਮ ਦੇ ਅਤੇ ਹੁਣ ਜਾ ਕੇ ਤੁਹਾਨੂੰ ਦੱਸਿਆ ਜਿਵੇਂ ਕਿ ਮੂੰਗਫਲੀਆਂ ਗੱਚਕ ਲਿਆਉਂਦੀ ਆ
ਪੰਜੀਰੀ ਬਣੂਗੀ ਤੇ ਫਿਲਮ ਦੇਖਣੀ ਆ ਫਿਲਮ ਵਾਲੇ ਕੋਲ ਪਈਆਂ ਨੇ ਦੇਖਣ ਨੂੰ ਦਲਵੱਖੜੀ ਪਈ ਆ ਤਸੇਮ ਜੱਸਰ ਦੀ ਵਧੀਆ ਪ੍ਰਿੰਟ 'ਚ ਅਤੇ ਥੀਏਟਰ ਪ੍ਰਿੰਟ 'ਚ ਆਪਣੇ ਕੋਲ ਪਈ ਆ ਨੀ ਮੈਂ ਸੱਸ ਕੁੱਟਣੀ ਇੱਕ ਪਈ ਆ 9934 ਇੱਕ ਪਈ ਆ ਹੀਰੋ ਪੰਥੀ 2 ਠੀਕ ਆ ਮੇਰੇ ਕੋਲ ਰੀਅਲ ਟੀ ਵੀ ਡੱਬੀ ਜੀ ਇੱਕ ਉਹਦੇ 'ਚ ਫਿਲਮਾਂ ਪਾਉਂਦੇ ਨੇ ਉਹ ਦੇਖਣੀਆਂ ਨੇ ਇਸ ਹਿਸਾਬ ਲਾ ਲਓ 4 ਵਜੇ ਦਿਨ 'ਚ ਮੈਂ ਕਿੰਨੇ ਵਜੇ ਤੱਕ ਨਿਬੇੜੂੰਗਾ ਇਹ ਤੋਂ ਪਹਿਲਾਂ ਜਿਹੜਾ ਥੋੜ੍ਹੇ 2-3-4 ਕਲਿੱਪ ਨੇ ਇਹ ਐਡਿਟ ਕਰਕੇ ਵੀਡੀਓ ਅਪਲੋਡ ਵੀ ਕਰਨੀ ਆ ਛੁੱਟੀ ਆਪਣੇ ਕੋਲ ਆਈਦੀ ਹੈ ਕੱਲ੍ਹ ਨੂੰ ਕੰਮ ਦੇਣਾ ਸੋ ਬਿਜ਼ੀ ਲਾਈਫ ਸੋ ਬਿਜ਼ੀ ਲਾਈਫ ਅਤੇ ਚਲੋ ਫਿਰ ਅੱਜ ਦੀ ਵੀਡੀਓ ਦਾ ਐਂਡ ਆਪਾਂ ਇੱਥੇ ਕਰਦੇ ਹਾਂ ਅਤੇ ਜੇ ਅੱਜ ਦੀ ਵੀਡੀਓ ਥੋੜ੍ਹੀ ਬਹੁਤ ਵਧੀਆ ਲੱਗੀ ਵੈਸੇ ਮੈਨੂੰ ਲਾਈਫ ਸਟਾਈਲਿੰਗ ਬਲੋਗਿੰਗ ਬਿਲਕੁਲ ਪਸੰਦ ਨਹੀਂ ਹੈਗੀ ਕਰਨੀ ਬੜਾ ਔਖਾ ਕੰਮ ਲੱਗਦਾ ਮੈਨੂੰ ਕਾਰਾਂ ਦਾ ਰਿਵਿਊ ਵਧੀਆ ਲੱਗਦਾ ਪਰ ਰੋਜ਼ ਇੱਕ ਹਫ਼ਤੇ 'ਚ ਇੱਕ ਵੀਡੀਓ ਤਾਂ ਪਾਉਣੀ ਪੈਂਦੀ ਇਸ ਕਰਕੇ ਇਹ ਕਰ ਦਈਦਾ ਆਪਾਂ ਅਤੇ ਚਲੋ ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਕਰ ਦਿਓ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ ਤਦ ਤੱਕ ਲਈ